गुड मॉर्निंग जी, सत श्री अकाल। की हाल चाल आ? आस करते हैं तुसीं सारिਆਂ ਨੂੰ बहुत वधिया होंगे। शुरू करते अज का व्लॉग। वैसे असी अज ब्याह जाना सी बट हजे फाइन पक्का नहीं है, पता नहीं जा भी बड़ी है, पता नहीं है नहीं। रिश्तेदारी च ब्याह सीगा ऐतवार का देना तो राती तकदीर ने ना बेचारे खंघ हो गई क्योंकि कल पानी पीता गया तो एक दो बारी तो उन्होंने खंघ हो गई, वो करके टिके नहीं सर जा। तो हुण सुत्तियां पईयां 8 साढ़े 8 का टाइम होया। अज ठंड भी बहुत ज़्यादा सुक्की ठंड, अज धुंद है नहीं सी। मैं क्या चल हुण सौ जाओ घंटा, कोई नहीं कुछ नहीं होंदा है ना, भी किहड़ा अपने कोई पशुओं ढंगां दा कम्म। ते रात सारी बेचारी टिकी नहीं। हुण सवेरे जिहड़ी दवाई दित्ती आ लिया के ते उहदे नाल हुण सुत्ती आ, क्योंकि खंघ ना आपां ना बुरा हाल हो जांदा, बच्चे दा तां की सोचो है ना। रेशा हुण निकलदा आ ते ਉਹਦੇ ਕਰਕੇ बहुत तंग आ बेचारी। ਹੁਣ चल ठीक हो जाए यार एक दो दिन, तां ही असीं सोच रहे हैं भी अज ना जाइए। बाकी हजे पता पक्का पता भी नहीं, कुछ जे धुप्प सोहनी लग गई तो दोपहरे जा ही बड़िए। बाकी मौसम की जानकारी तुहानूं दस ही दित्ती है। उधर हो रही है लैंटर की तैयारी, एक दो दिनों का लैंटर भी पऊगा। हुण नहीं लेनी ये, रात नूं लेनी, पानी नहीं पीना उत्तों दी। ਤੇ ਉੱਤੋਂ ਕਿਹੜਾ ਪਾਣੀ ਪੀਂਦੀ ਹੈ। ਪੀ ਪੂ ਨਾ ਲਵੇ ਪਾਣੀ, ਖਿੱਲ ਕਰਨੀ ਪੈਣੀ ਇਹਦੇ ਚ ਚਾਹ ਕੀਮਤੀ ਚੀਜ਼ ਸ਼ਹਿਦ ਦੇਸੀ ਨਿੱਕੀ ਮੱਖੀ ਦਾ। ਆਲੂ ਖਾਣਾ ਮੇਰੇ ਪੁੱਤ ਜਦੋਂ ਕਿਤੇ ਮੰਮਾ ਨੇ ਜਦੋਂ ਖੰਘ ਬਹੁਤ ਜ਼ਿਆਦਾ ਹੋਈ ਪਈ, ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਇਹ ਸ਼ਹਿਦ ਪਿੰਡੋਂ ਲਿਆਂਦਾ ਭਾਲ ਕੇ, ਬਹੁਤ ਔਖਾ ਕਿਉਂਕਿ ਅੱਜ ਕੱਲ ਬਾਜ਼ਾਰ ਦੇ ਵਿੱਚ ਸ਼ਹਿਦ ਜਿਹੜੇ ਆਉਂਦੇ ਉਹ ਤਾਂ ਖੰਡ ਆਉਂਦੀ ਆ ਕੱਲੀ। ਇਹ ਐਵੇਂ ਚੋਕ ਕੇ ਰੱਖਿਆ ਹੋਇਆ ਸੀ ਅਗਲਿਆਂ ਨੇ, ਹੁਣ ਆਪਾਂ ਇਹਨੂੰ ਦਿੱਤਾ ਪਾਉਣ। ਆਵੇ ਆਵੇ ਆਵੇ। ਔਰ ਸ਼ਹਿਦ ਦੀ ਪਿਓਰਿਟੀ ਦੀ ਇੱਕ ਗੱਲ ਹੁੰਦੀ ਆ, ਜਿਹੜਾ ਸ਼ਹਿਦ ਪਿਓਰ ਹੁੰਦਾ ਨਾ, ਇਹ ਚੋਇਆ ਪਿਆ ਇਹ ਕਿਸੇ ਦੇ ਘਰੋਂ ਲਿਆਂਦਾ, ਤੇ ਪਿਓਰਿਟੀ ਦੀ ਇੱਕ ਗੱਲ ਹੁੰਦੀ ਆ ਵੀ ਸ਼ਹਿਦ ਕਦੇ ਵੀ ਜੰਮਦਾ ਨਹੀਂ, ਚਾਹੇ ਤੁਸੀਂ ਡੀਪ ਫਰੋਜ਼ ਜਾਂ ਬਰਫ਼ 'ਚ ਰੱਖ ਦਿਓ ਭਾਵੇਂ ਦੀ, ਜੰਮਦਾ ਨਹੀਂ ਹੁੰਦਾ ਸ਼ਹਿਦ। ਤੇ ਜਿਹੜੇ ਸ਼ਹਿਦ ਬਾਜ਼ਾਰੋਂ ਲਿਆਉਣੇ ਆਪਾਂ ਉਹ ਮਿੰਟੋ ਮਿੰਟ ਹੀ ਜੰਮ ਜਾਂਦੇ ਆ। ਸੋ ਇਹ ਜਿਹੜਾ ਇਹਦਾ ਹੋਆ, ਤੇ ਹੁਣ ਇਹਨੂੰ ਆਪਾਂ ਇੱਕ ਹੋਰ ਚੀਜ਼ ਲਿਆਂਦੀ ਸੁਹਾਗਾ ਜਿਹਨੂੰ ਕਹਿ ਦਿੰਦੇ ਆ, ਇਹਨੂੰ ਉਹਦੇ ਦੇ ਤਵੇ ਤੇ ਖਿੱਲ ਕਰਕੇ ਤੇ ਇਹ ਦੇਣਾ ਇਹਨੂੰ, ਫਿਰ ਛੇਤੀ ਖੰਘ ਦੀ ਆਰਾਮ ਆ ਜਾਊਗਾ। ਤੇ ਦੇਖੀ ਫਟਕੜੀ ਮੈਂ ਖਿੱਲ ਕਰਕੇ, ਉਹ ਫਟਕੜੀ ਹੁੰਦੀ ਹੈ, ਸੁਹਾਗਾ ਆ। ਟਰੈਕਟਰ ਵਾਲਾ ਸੁਹਾਗਾ ਨਹੀਂ, ਵਾਹਣ ਵਾਲਾ ਸੁਹਾਗਾ ਨਹੀਂ, ਇਹ ਦੂਜਾ ਸੁਹਾਗਾ ਹੁੰਦਾ। ਇਹ ਵੀ ਦਿਖਾ ਦਿੰਦੇ ਆ। ਇਹ ਵੈਸੇ ਦੇਸੀ ਨੁਸਖੇ ਆ, ਤੇ ਹੁਣ ਅੱਜ ਕੱਲ ਆਪਾਂ ਉਹ ਕਿਸੇ ਨੇ ਕਮੈਂਟ ਕੀਤਾ YouTube ਤੇ, ਮੈਨੂੰ ਆ ਦੇਖੋ ਆ ਆ ਇਹ ਸੁਹਾਗਾ ਸੁਹਾਗਾ। ਅੱਛਾ ਉਹ ਕੀ ਕਹਿੰਦੇ ਹੁੰਦੇ ਆ, ਕਿਸੇ ਨੇ ਦੱਸਿਆ ਉਹ ਕੀ ਜਿਹੜਾ ਆਪਾਂ ਨਸਕਾ ਨਹੀਂ ਕਹਿੰਦੇ ਸੀਗੇ, ਹਾਂ ਉਹ ਵਾਲਾ ਵੀ ਕੀ ਪੈਂਦਾ। ਖਾਲਾ ਪੁੱਤੂ ਆਲੂ ਖਾਲਾ, ਫਿਰ ਲੈ ਲਈ ਦਵਾਈ ਲੈ ਲਈ। ਲੋ ਜੀ ਹੋਰ ਲੈ, ਇਹਨਾਂ ਨਾਲ ਕੀ ਬੈਰ ਵਿਰੋਧ ਆ। ਬੜੀ ਨੇ ਖਾ ਲੈਣਾ, ਉਹ ਬੜੀ ਦੀ ਨਿਗਾਹ ਆ ਆਲੂਆਂ ਮਾਂ ਤੇ। ਨੂੰ ਦੇ ਦੀ ਆਲੂ ਖਾਲਾ, ਇਹ ਨਹੀਂ ਪੁੱਤ ਲੈਣਾ। ਦਿਮਾਗ ਮੇਰਾ ਪੁੱਠਾ ਆ, ਅੰਦਰੋਂ ਉਹਨੂੰ ਕੁੰਡੀ ਲਾ ਕੇ ਇਹਨੂੰ ਬਾਹਰੋਂ ਲਾ ਕੇ ਤੇ ਬਾਹਰ ਦੀ ਜਾ ਕੇ ਭਾਵੇਂ ਫੇਰ ਖੋਲਣਾ ਗਿਆ, ਕਿਉਂਕਿ ਮੈਂ ਤਕਦੀਰ ਦੀਆਂ ਦਵਾਈਆਂ ਭੁੱਲ ਗਿਆ ਸੀ। ਅਸਲ ਦੇ ਵਿੱਚ ਪੌਣੇ 3 ਹੋ ਗਏ। ਵੈਸੇ ਫਿਲਹਾਲ ਹੁਣ ਦਿਨੇ ਤਾਂ ਖੰਘ ਉਹਦੀ ਟਿਕੀ ਹੋਈ ਆ, ਪਰ ਰਾਤ ਨੂੰ ਸਾਨੂੰ ਪਤਾ ਵੀ ਰਾਤ ਨੂੰ ਫੇਰ ਤੰਗ ਹੋਊਗੀ। ਸੋ ਇਸ ਕਰਕੇ ਆਪਾਂ ਹੁਣ ਮੰਡੀ, ਨਾਲੇ ਤਾਂ ਆਪਣਾ ਵੈਸੇ ਤਾਂ ਅੱਜ ਸੰਡੇ ਆ, ਆਪਣਾ ਜਿਹੜਾ ਦੂਜਾ ਆਰਡਰ ਸੀਗਾ ਬੁਟੀਕ ਦਾ ਹਨਾ, ਉਹ ਰੈਡੀ ਹੋਇਆ ਪਿਆ ਆ, ਉਹ ਲੈ ਕੇ ਆਉਣਾ ਨਾ। ਉਹ ਲੈਣਾ ਨਹੀਂ ਸੱਚ, ਉਹਦੇ ਵਿੱਚ ਇੱਕ ਦੋ ਚੀਜ਼ਾਂ ਜਿਵੇਂ ਕੁਛ ਜੋਤ ਨੇ ਕਰਾਉਣਾ ਉਹ ਕਰਕੇ ਆਉਣਾ ਅਪਡੇਟ, ਫਿਰ ਉਹ ਆਪਾਂ ਨੂੰ ਕੱਲ੍ਹ ਨੂੰ ਮਿਲ ਜੂਗਾ। ਠੀਕ ਹੈ। ਤੇ ਨਾਲੇ ਤਕਦੀਰ ਦੀ ਆਹ ਦਵਾਈ ਦੇ ਨਾਲ ਨਾ ਖੰਘ ਦੀ ਦਵਾਈ ਨਹੀਂ ਲੱਗੀ, ਕਿਉਂਕਿ ਉਹਦੇ ਨੂੰ ਖੰਘ ਹੈ ਨਹੀਂ ਸੀਗੀ ਪਰਸੋਂ, ਤੇ ਰਾਤ ਹੀ ਹੋਈ ਹੈ ਜ਼ਿਆਦਾ। ਸੋ ਇਸ ਕਰਕੇ ਵੀ ਡਾਕਟਰ ਦੀ ਸਲਾਹ ਤੋਂ ਬਿਨਾਂ ਆਪਾਂ ਕੋਈ ਦਵਾਈ ਨਹੀਂ ਦੇ ਸਕਦੇ। ਸੋ ਇਸ ਕਰਕੇ ਡਾਕਟਰ ਨੂੰ ਦੁਬਾਰੇ ਦਿਖਾ ਕੇ ਦਵਾਈਆਂ ਵੀ ਆਹ ਦਵਾਈਆਂ ਚੱਲ ਰਹੀਆਂ ਇਹਦੀਆਂ, ਤੇ ਉਹਦੇ ਨਾਲ ਜਿਹੜਾ ਖੰਘ ਦੀ ਦਵਾਈ ਇੱਕ ਹੋਰ ਐਡ ਹੋ ਜਾਊਗੀ, ਜਿਹਦੇ ਨਾਲ ਉਹਦੀ ਖੰਘ, ਵੈਸੇ ਤਾਂ ਉਹ ਦੇਸੀ ਦਵਾਈ ਵੀ ਆਪਾਂ ਦੇਣੀ ਹੈ, ਪਰ ਨਾਲ ਚਲੋ ਇੱਕ ਕਫ ਸੀਰਪ ਚਾਹੀਦੀ ਹੈ ਨਾ, ਤੇ ਉਹ ਲੈ ਆਈਏ ਮੰਡੀੋਂ ਨਾਲੇ, ਤੇ ਨਾਲੇ ਮੰਡੀ ਉਹ ਕੰਮ ਕਰਾਈਏ। ਫਿਰ ਕੱਲ ਨੂੰ ਸਾਰੇ ਰੈਡੀ ਹੋ ਜਾਣਗੇ, ਤੇ ਕੱਲ ਨੂੰ ਕੋਰੀਅਰ, ਫਸਟ ਆਰਡਰ ਦਾ ਕੋਰੀਅਰ ਕੱਲ ਨੂੰ ਸੈਂਡ ਹੋਊਗਾ। ਅੱਜ ਤਾਂ ਕੋਰੀਅਰਾਂ ਦੀ ਦੁਕਾਨਾਂ ਬੰਦ ਆ, ਸੰਡੇ ਆ। ਸੋ ਕਈ ਕੰਮ ਨੇ, ਤੇ ਬਾਬਾ ਇਦਾਂ ਹੀ ਬਿਜ਼ੀ ਰੱਖੇ ਸਾਨੂੰ, ਕਿਉਂਕਿ ਜਦੋਂ ਤੁਸੀਂ ਕੰਫਰਟੇਬਲ ਹੁੰਦੇ ਹੋ ਨਾ, ਉਦੋਂ ਤੁਸੀਂ
ਗਰੋ ਨਹੀਂ ਕਰਦੇ। ਜਦੋਂ ਤੁਸੀਂ ਅਨਕੰਫਰਟੇਬਲ ਹੁੰਦੇ ਹੋ, ਵੈਸੇ ਸਾਰੀਆਂ ਗੱਲਾਂ ਜਾਇਜ਼ ਨਹੀਂ ਹੁੰਦੀਆਂ, ਪਰ ਜਦੋਂ ਤੁਸੀਂ ਮੰਨ ਕੇ ਚਲੋ ਮਿਹਨਤ ਕਰਦੇ ਹੋ ਹਨਾ, ਤਾਂ ਤੁਸੀਂ ਅਨਕੰਫਰਟੇਬਲ ਹੀ ਹੁੰਦੇ ਹੋ। ਆਪਾਂ ਬਾਹਰਲੇ ਮੁਲਕਾਂ 'ਚ ਵੀ ਆਪਾਂ ਆਪਣੇ ਵੀਰ ਭਰਾ ਜਾਂ ਅਸੀਂ ਵੀ ਰਹਿ ਕੇ ਦੇਖਿਆ ਵੀ ਜਿੰਨਾ ਚਿਰ ਜ਼ਿਆਦਾ ਬੰਦਾ ਕੰਮ ਕਰਦਾ ਫੇਰ ਹੀ ਬੰਦਾ ਮਤਲਬ ਰੱਜ ਕੇ ਨੀਂਦ ਨਾ ਸੌਣ ਵਾਲਾ ਉਹੀ ਬੰਦਾ ਕਾਮਯਾਬ ਹੁੰਦਾ, ਕਿਉਂਕਿ ਉਸੇ ਦੇ ਡ੍ਰੀਮ ਜਿਹੜੇ ਆ ਪੂਰੇ ਹੁੰਦੇ ਆ। ਤੇ ਇਸੇ ਤਰ੍ਹਾਂ ਅਸੀਂ ਹੁਣ ਪੀ ਲਿਆ ਦੁੱਧ, ਉਹਨੇ ਦੁੱਧ ਪਾਤਾ ਨੂੰ। ਲਓ ਵੀ ਅੱਜ ਨਗਰ ਕੀਰਤਨ ਨਿਕਲ ਰਹੇ ਆ, ਕਿਉਂਕਿ ਕੱਲ ਨੂੰ ਹੈਗਾ ਸਾਹਿਬ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦਾ ਗੁਰਪੁਰਬ 27 ਤਰੀਕ ਨੂੰ। ਮੇਰਾ ਬਹੁਤ ਜੀ ਕਰਦਾ ਯਾਰ ਆ ਜ਼ਿੰਦਗੀ ਜਿਉਣ ਨੂੰ, ਜਿੱਥੇ ਨਾ ਕੋਈ ਫਿਕਰ, ਨਾ ਕੋਈ ਮੋਹ, ਨਾ ਕੋਈ, ਬਸ ਸਿਰਫ ਸਾਰਾ ਦਿਨ ਗੁਰੂ ਦੀ ਸੇਵਾ ਤੇ ਰੱਬ ਦਾ ਨਾਮ। ਬਸ ਇਹ ਜ਼ਿੰਦਗੀ ਜਿਉਣ ਨੂੰ ਮੇਰਾ ਬਹੁਤ ਦਿਲ ਲੋਚਦਾ ਕਦੇ ਕਦੇ, ਪਰ ਜੋ ਜ਼ਿੰਦਗੀ ਹੁੰਦੀ ਆ ਉਹੀ ਜਿਉਣੀ ਪੈਂਦੀ ਆ, ਤੇ ਉਹੀ ਜ਼ਿੰਦਗੀ ਨੂੰ ਖੁਸ਼ ਹੋ ਕੇ ਮਾਣੋ, ਇਹੀ ਵਧੀਆ ਗੱਲ ਆ। ਲਓ ਜੀ ਹੁਣ ਜੋਤ ਆਪਣੇ ਕੋਲ ਚੱਲੀ ਆਪਣੇ ਟੇਲਰ ਕੋਲੇ ਤੇ ਆਪਣਾ ਆਰਡਰ ਚੈੱਕ ਕਰਨ, ਤੇ ਤਕਦੀਰਾ ਉੱਠ ਗਿਆ, ਨੀਂਦ ਲਾ ਲਈ, ਕਿਉਂਕਿ ਰਾਹ 'ਚ ਵੀ ਗੰਗਾ ਵੀ ਸਾਨੂੰ ਇੱਕ ਨਗਰ ਕੀਰਤਨ ਆ ਗਿਆ ਸੀਗਾ, ਉਹ ਅਸੀਂ ਦੇਖਿਆ, ਉਹਦੇ ਪਿੱਛੇ ਪਿੱਛੇ ਹੀ ਆਏ ਅਸੀਂ। ਅੱਜ ਵੀ ਅੰਕਲ ਖੇਤ ਦੇ ਵਿੱਚ ਤੇ ਪੀਤੇ ਜਾਣ ਕੇ ਆ ਕੇ ਬਹਿ ਗਈ, ਆ ਕੇ ਵੀ ਦੂਸਰਾ ਮੈਨੂੰ ਵੀ ਲੈਜੈਂਡ ਕਹਿਣਗੇ। ਨਹੀਂ ਪੀਤੇ, ਤੈਨੂੰ ਅਸੀਂ ਲੈਜੈਂਡ ਨਹੀਂ ਕਹਿਣਾ, ਤੂੰ ਪੀਤੇ ਵਲੌਗਰ ਆ। ਪੀਤੇ ਵਲੌਗ 'ਚ ਦੇਖੀ ਕੀ ਗਿਆ ਤੈਨੂੰ? ਹਾਏ ਰੱਬਾ 5:30 ਹੋ ਗਿਆ ਤੇ ਤਕਦੀਰ ਤਾਂ ਨਾ ਖੰਘ ਨੇ ਵਿਚਾਰੀ ਇੰਨੀ ਉਲਝਾਈ ਪਈ ਆ, ਰੋਣੋਂ ਨਹੀਂ ਹਟੀ ਅੱਧਾ ਪੌਣਾ ਘੰਟਾ। ਅਸੀਂ ਆਂਟੀ ਜੀ ਤੁਹਾਨੂੰ ਸਾਨੂੰ ਫੋਨ ਆ ਗਿਆ ਸੀ ਵਾਪਸ ਵੀ ਆਪਣਾ ਜਿਹੜਾ ਆਰਡਰ ਤੁਸੀਂ ਚੱਕ ਲਓ, ਫਿਰ ਅਸੀਂ ਆਰਡਰ ਲੈ ਕੇ ਆਏ, ਆਰਡਰ ਮਸਾਂ ਹੀ ਲੈ ਕੇ ਆਏ ਆ, ਅੱਧਾ ਘੰਟਾ ਪੌਣਾ ਰੋਈ ਗਈ ਆ ਤਕਦੀਰ। ਹੁਣ ਸੁੱਤੀ ਆ, ਇੱਕ ਸੁੱਤੀ ਮੇਰੇ ਨਾਲ ਕੱਲ ਰਾਤ, ਤਾਂ ਕਰਕੇ ਸੀਗਾ ਰਾਤ ਦੀ ਮੈਂ ਤਾਂ ਤਕਦੀਰ ਉਹਦੇ ਕਰਕੇ ਆ। ਹੁਣ ਆਏ ਆ ਵੀ ਹੁਣ ਅਸੀਂ ਤਾਂ ਵਾਪਸ ਜਾ ਰਹੇ ਹਾਂ, ਪਹਿਲਾਂ ਅਸੀਂ ਰਹਿਣ ਦਾ ਸੀਗਾ ਪ੍ਰੋਗਰਾਮ, ਹੁਣ ਅਸੀਂ ਤਾਂ ਵਾਪਸ ਜਾ ਰਹੇ ਹਾਂ ਵੀ ਇਹ ਨਾ ਘਰੇ ਜਾ ਕੇ ਇਹਨੂੰ ਦਵਾਈ ਦੱਪਾ ਦੇ ਕੇ ਥੋੜਾ ਜਿਹਾ ਕੈਮ ਕਰਾਂਗੇ, ਤੇ ਕੱਲ ਨੂੰ ਆਵਾਂਗੇ ਆਂਟੀ ਕੇ, ਕਿਉਂਕਿ ਬਹੁਤ ਟਾਈਮ ਦੇ ਆਂਟੀ ਵਰਗੇ ਗਈ ਜਾਂਦੇ ਤੁਸੀਂ ਰਾਤ ਨਹੀਂ ਲਾਈ, ਵਾਹਵਾ ਟਾਈਮ ਹੋ ਗਿਆ ਸਾਨੂੰ ਰਾਤ ਲਾਈ ਨੂੰ, ਤੇ ਕੱਲ ਨੂੰ ਰਾਤ ਲਾ ਕੇ ਜਾਵਾਂਗੇ। ਹੁਣ ਚੱਲ ਲਓ ਜੀ ਦੇਸੀ ਹੋਮ ਰੈਮੇਡੀ ਤਕਦੀਰ ਲਈ, ਕਿਉਂਕਿ ਸਾਰਾ ਕੁਝ ਤਕਦੀਰ ਲਈ ਹੋ ਰਿਹਾ, ਕਿਉਂਕਿ ਬਹੁਤ ਜ਼ਿਆਦਾ ਹੈ ਨਾ, ਜਿਵੇਂ ਆਪਾਂ ਤਾਂ ਯਾਰ ਦੱਸ ਦਿੰਨੇ ਆ, ਹਜੇ ਉਹ ਬੋਲਦੀ ਵੀ ਨਹੀਂ, ਮਤਲਬ ਬੋਲ ਕੇ ਦੱਸ ਵੀ ਨਹੀਂ ਸਕਦੀ ਵੀ ਉਹਦਾ ਕੀ ਦੁਖਦਾ, ਗਲ ਦੁਖਦਾ ਜਾਂ ਕੁਝ ਵੀ ਨਾ। ਉਹ ਗਲੇ ਲਈ ਇੱਕ ਜਿਹੜੀ ਦੇਸੀ ਤਰੀਕਾ ਆ ਵੀ ਆਹ, ਵੈਸੇ ਸ਼ਹਿਦ ਵਾਲਾ ਆਪਾਂ ਦਿਨੇ ਕਰਤਾ ਸੀਗਾ, ਤੇ ਸ਼ਹਿਦ ਹੁਣ ਹੋ ਗਈ ਆ ਸੌ, ਸੋ ਇਸ ਕਰਕੇ ਹੁਣ ਉਹਨੇ ਦਵਾਈ ਤਾਂ ਕੋਈ ਲੈਣੀ ਨਹੀਂ, ਦਵਾਈਆਂ ਜਿਹੜੀਆਂ ਦੇਣੀਆਂ ਸੀ ਇਦੋਂ ਪਹਿਲਾਂ ਦੇ ਦਿੱਤੀਆਂ। ਹੁਣ ਆਪਾਂ 2 ਤਰੀਕੇ ਕਰਨੇ ਆ ਬਸ, ਇੱਕ ਤਾਂ ਆਹ ਇਹਦੇ ਨਾਲ ਉਹਦੀਆਂ ਹੱਥਾਂ ਦੇ ਜਿਹੜੇ ਆਹ ਚੀਜ਼ ਹੁੰਦੇ ਆ ਅੰਗੂਠੇ ਤੇ ਉਂਗਲ ਦੇ ਵਿਚਾਲੇ, ਆਹ ਜਿਹੜੇ ਵਿਚਾਲੇ ਹਨਾ ਸਾਰਾ ਹੁੰਦਾ, ਇਹ ਇੱਕ ਤਾਂ ਮਲਣੇ ਆ ਤਾਂ ਕਿ ਗਲਾ ਜਿਹੜਾ ਹੈ ਮੰਨ ਕੇ ਚਲੋ ਵੀ ਜੇ ਦੁਖਦਾ ਹੋਵੇ ਤਾਂ ਉਹ ਸਹੀ ਹੋ ਜਾਂਦਾ। ਜੋਤ ਮੇਰੀ ਮਲਦੀ ਹੁੰਦੀ ਕਈ ਵਾਰੀ ਜਦੋਂ ਮੈਨੂੰ ਹੁੰਦਾ ਬੁਖਾਰ ਜ਼ੁਕਾਮ, ਤਾਂ ਮੈਂ ਜੋਤ ਨੂੰ ਕਿਹਾ, ਮੈਂ ਕਿਹਾ ਵੀ ਉਹਦੇ ਵੀ ਮਲ, ਕਿਉਂਕਿ ਉਹ ਬੋਲ ਕੇ ਨਹੀਂ ਦੱਸ ਸਕਦੇ ਹਨ। ਤੇ ਦੂਜਾ ਹੈਗਾ ਇੱਕ ਸਾਡੇ ਛੋਟੇ ਹੁੰਦਿਆਂ ਦੇ ਕਰਦੇ ਹੁੰਦੇ ਸੀਗੇ, ਇੱਕ ਤੇ ਲੋਗੜ ਰੱਖਣਾ ਜਾਂ ਰੂੰ ਰੱਖਣੀ ਗਰਮੈਸ਼ ਦੇਣ ਲਈ, ਤਾਂ ਕਿ ਖੰਘ ਨਾ ਆਵੇ ਰਾਤ ਨੂੰ। ਉਹ ਹੁਣ ਤਕਦੀਰ ਕਈ ਸੌ, ਤੇ ਪਹਿਲਾਂ ਜੋਤ ਨੂੰ ਕਹਿੰਦੇ ਆ ਵੀ ਆਹੋ। ਤੇ ਬਾਕੀ ਅੱਜ ਆਪਾਂ ਬਲੌਗ ਸ਼ੇਅਰ ਕੀਤਾ ਸੀ ਉਹ ਬੁਟੀਕ ਅਨਾਊਂਸਮੈਂਟ ਵਾਲਾ, ਸੋ ਬਹੁਤ ਜ਼ਿਆਦਾ ਥੈਂਕ ਯੂ ਬਾਈ, ਠੀਕ ਹੈ। ਸਾਰੇ ਬਹੁਤ ਜ਼ਿਆਦਾ ਪਿਆਰ ਦਿਖਾ ਰਹੇ ਹੋ ਤੇ ਬਹੁਤ ਜ਼ਿਆਦਾ ਸਪੋਰਟ ਵੀ ਦਿਖਾ ਰਹੇ ਹੋ, ਠੀਕ ਹੈ। ਇਸ ਚੀਜ਼ ਲਈ ਬਹੁਤ ਬਹੁਤ ਜ਼ਿਆਦਾ ਥੈਂਕ ਯੂ। ਤੇ ਬਸ ਅਰਦਾਸ ਕਰਿਓ ਵੀ ਤਕਦੀਰ ਵੀ ਠੀਕ ਹੋ ਜੇ। ਤੇ ਲਓ ਜੀ ਆਹ ਹੋਇਆ ਦੇਸੀ ਰੈਮੇਡੀ ਪਤਾ ਨਹੀਂ ਰੈਮੇਡੀ ਕਿਉਂ ਕਹਿੰਦੇ ਯਾਰ, ਇਹ ਚੀਜ਼ਾਂ ਨਹੀਂ ਮੈਨੂੰ ਸਮਝ ਲੱਗੀ। ਤੇ ਇੱਦਾਂ ਤਲੀਆਂ 'ਚ ਦੇਸੀ ਘਿਓ ਤੇ ਇੱਕ ਅੰਗੂਠਿਆਂ ਦੇ ਸੰਨ ਵਾਲਾ ਥਾਂ ਜਾਂ ਬਸ ਝੱਸ ਦੇਵੇ, ਉਹਦੇ ਨਾਲ ਗਲਾ ਜਿਹੜਾ ਹੈ ਠੀਕ ਹੋ ਜਾਂਦਾ। ਤੇ ਬੱਚੇ ਦੀਆਂ ਤਾਂ ਤਲੀਆਂ ਵੀ ਝੱਸ ਦੇਵੇ, ਕਹਿੰਦੇ ਸਹੀ ਹੋ ਜਾਂਦਾ। ਵੈਸੇ ਇੱਕ ਹੋਰ ਵੀ ਹੈ, ਉਹ ਮੰਨ ਕੇ ਚਲੋ ਵੀ ਉਹ ਕੀ ਲਸਣ ਅਜਵੈਣ, ਕਿਸੇ ਨੇ ਕਮੈਂਟ ਵੀ ਕੀਤਾ ਸੀ, ਸਰੋਂ ਦਾ ਤੇਲ, ਉਹ ਵੀ ਉਹਦੇ ਨਾਲ ਵੀ ਸਹੀ ਹੋ ਜਾਂਦਾ। ਉਹ ਢੂਈ 'ਤੇ ਵੀ ਲਾ ਦੇ ਜਾਂ ਪੈ ਚੈਸਟ 'ਤੇ ਵੀ ਲਾ ਦੇ। ਤੇ
ਇੱਕ ਵਜੇ ਹੋਰ ਆ ਬਸ, ਉਹ ਇਹਦੇ ਜੰਡੂ ਬਾਮ ਟੈਪ ਲਾ ਕੇ ਕਰੀਮ ਇੱਥੇ ਛਾਤੀ ਦੇ ਤੇ ਲੋਗੜ ਰੱਖ ਦਾਂਗੇ ਤਾਂ ਕਿ ਛਾਤੀ ਗਰਮ ਰਵੇ, ਕਿਉਂਕਿ ਰਾਤ ਨੂੰ ਇਹ ਕੋਈ ਕੰਬਲ ਨਹੀਂ ਲੈਂਦੀ ਉੱਪਰ, ਉਹਦੇ ਕਰਕੇ ਫਿਰ ਕਿਸੇ ਦਾ ਵੀ ਬੱਚਾ ਨਹੀਂ ਲੈਂਦਾ ਹੋਣਾ ਕੰਬਲ ਉੱਤੇ, ਸਾਰੇ ਬੱਚੇ ਜਵਾਕਾਂ ਨੂੰ ਆਦਤ ਹੁੰਦੀ ਹੈ ਉੱਤੇ ਲੈਣ ਦਾ ਲੈਣ। ਫਿਰ ਅਸੀਂ ਇਹਦੇ ਥੱਲੇ ਇਦਾਂ ਕਰਕੇ ਕੰਬਲ ਵਿਛਾ ਦਈਦਾ ਆ ਵੀ ਤਾਂ ਕਿ ਜੇ ਉੱਪਰ ਨਾਲ, ਵੈਸੇ ਮੈਂ ਸਾਰੀ ਰਾਤ ਇਹਨੂੰ ਢੱਕਦੀ ਰਹਿੰਦੀ ਇਸੇ ਕਰਕੇ ਹੀ ਅੱਜ ਜਿਹੜਾ ਆ ਆਹ ਦੇਣਾ, ਮਤਲਬ ਲੋਗੜ ਰੱਖਣਾ, ਰੂ ਲੋਗੜ। ਵੈਸੇ ਲੋਗੜ ਹੁੰਦਾ ਸਰਾਣੇ 'ਚ ਭਰਾਉਣ ਤੋਂ ਬਾਅਦ ਜਦੋਂ ਉਹ ਹੋ ਜਾਂਦਾ ਸੀਗਾ, ਕਰੜਾ ਜਿਹਾ ਹੋ ਜਾਂਦਾ ਸੀ, ਉਹਨੂੰ ਲੋਗੜ ਕਹਿਣ ਲੱਗ ਜਾਂਦੇ ਸੀ। ਤੁਹਾਡੇ ਤੋਂ ਵੀ ਰੂ ਹੀ ਕਹਿੰਦੇ ਤੇ ਆਪਣੇ ਮਾਲ ਵਿੱਚ ਕਹਿੰਦੇ ਆ ਇਹ। ਤੇ ਇਹ ਇਸ ਕਰਕੇ ਇਹਦੇ ਥੱਲੇ ਆ ਮੋਟਾ ਕੰਬਲ ਵਿਛਾਉਂਦੇ। ਵੈਸੇ ਅਸੀਂ ਸਾਰੀ ਰਾਤ ਇਹਨੂੰ ਢੱਕਦੇ ਰਹਿੰਦੇ ਆ, ਬਟ ਫੇਰ ਵੀ ਕਿਤੇ ਨਾ ਕਿਤੇ ਇਹ ਲਾ ਦਿੰਦੀ ਹੈ, ਇਸ ਕਰਕੇ ਥੱਲੇ ਉਹ ਨਿੱਘਾ ਹੁਣ ਇੱਥੇ ਉਹ ਰੱਖ ਦਾਂਗੇ ਤਾਂ ਕਿ ਵਿੱਚ ਚੈਸਟ ਤੋਂ ਗਰਮੈਸ਼ ਰੂ ਤੇ ਖੰਘ ਨਹੀਂ ਆਉਂਦੀ। ਬੱਚੇ ਵੀ ਬਿਮਾਰ ਹੋਣੇ ਚਾਹੀਦੇ, ਤੁਸੀਂ ਅੱਧੇ ਬਿਮਾਰ ਹੋ ਜਾਂਦੇ ਆ, ਦਵਾਈ ਦੇਣੀ ਇੰਨੀ ਔਖੀ। ਤੁਸੀਂ ਉਹ ਦੇਖੋ ਵੀ ਉਹ ਇਹ ਆ ਇਹਦੀਆਂ ਦਵਾਈਆਂ ਨਹੀਂ ਭਰਿਆ ਪਿਆ ਤੇ ਇੰਨਾ ਮਾੜਾ ਹਾਲ ਆ। ਔਰ ਦੂਜੇ ਨੰਬਰ 'ਤੇ ਪਤਾ ਕੀ, ਜਦੋਂ ਜਵਾਕ ਬਿਮਾਰ ਆ ਉਦੋਂ ਤੁਸੀਂ ਕੁਝ ਨਹੀਂ ਕਰ ਸਕਦੇ। ਅਸੀਂ ਹੁਣ 2 ਦਿਨਾਂ ਦੇ ਬਹੁਤ ਕੰਮ ਪੈਂਡਿੰਗ ਪਏ ਆ ਨਾ, ਤੇ ਅੱਜ ਵੀ ਬੁਟੀਕ ਦੇ ਕੰਮ ਗਏ ਸੀਗੇ, ਪਰ ਤਕਦੀਰ ਇੰਨੀ ਜ਼ਿਆਦਾ ਇਰੀਟੇਟ ਹੋਈ ਜਾਂਦੀ ਸੀ, ਰੋਈ ਜਾਂਦੀ ਸੀ, ਕਦੀ ਮਹਿਕਦੀਪ ਪੜਦੇ ਸੀ, ਕਦੀ ਮੈਂ। ਸਾਡਾ ਉਹ ਘੰਟਾ ਮਤਲਬ ਇੰਨਾ ਮੁਸ਼ਕਿਲ ਸੀ, ਅਸੀਂ ਮਸਾਂ ਕੰਮ ਕਰਕੇ ਆਏ ਆ। ਆਂਟੀ ਕੇ ਵੀ ਕੋਈ ਗੱਲ ਨਹੀਂ ਹੋਈ, ਆਂਟੀ ਕੇ ਵੀ ਪਹਿਲਾਂ ਵੀ ਜਾ ਕੇ 5 ਮਿੰਟ ਬੈਠੇ ਆ, ਫਿਰ ਉਧਰੋਂ ਫੋਨ ਆ ਗਿਆ, ਉਧਰ ਚਲੇ ਗਏ, ਆਉਂਦੇ ਵੀ 5 ਮਿੰਟ ਖੜੇ ਆ ਬਸ। ਮਤਲਬ ਜਵਾਕ ਜਦੋਂ ਬਿਮਾਰ ਹੋ ਗਏ ਨਾ ਉਦੋਂ ਐਂ ਹੁੰਦਾ, ਜਵਾਕ ਖੇਡਦੇ ਹੀ ਸੋਹਣਾ ਲੱਗਦਾ ਬਸ। ਬੱਚਾ ਠੀਕ ਆ ਤਾਂ ਸਾਰਾ ਕੁਝ ਠੀਕ ਆ, ਜੇ ਬੱਚਾ ਨਹੀਂ ਠੀਕ ਤਾਂ ਮਾਂ-ਬਾਪ ਅੱਧੇ। ਪਰ ਹੁਣ ਅਸੀਂ ਸੋਚ ਲਿਆ ਯਾਰ, ਇੱਕ ਇਹਦੇ ਜ਼ਿਆਦਾ ਸੋਹਣੇ ਕੱਪੜੇ ਵੀ ਨਹੀਂ ਪਾਇਆ ਕਰਨੇ, ਇਹ ਚੀਜ਼ ਵੀ ਹੈਗੀ ਹੈ ਨਾ। ਪਤਾ ਮੈਂ ਤਾਂ ਦੱਸਦੀ ਆ, ਉੱਦੇ ਜਿੱਦੇ ਅਸੀਂ ਵਿਆਹ ਤੇ ਵੀ ਗਏ ਆ, ਉੱਦੇ ਵੀ ਸਾਰੇ ਇਹਦੇ ਬਾਲਾਂ ਨੂੰ ਦੇਖ ਕੇ ਬਹੁਤ ਇਦਾਂ ਕਰਦੇ। ਜਦੋਂ ਹਾਏ ਕਹਿ ਦਿੰਦੇ ਨਾ, ਕਦੀ ਕਹਿੰਦੇ ਹੁੰਦੇ ਕਿਸੇ ਦੀ ਹਾਏ ਲੱਗ ਜਾਂਦੀ ਆ, ਉਹ ਐਂ ਕਹਿੰਦੀ ਹਾਏ ਇਹਦੇ ਬਾਲ, ਹਾਏ ਤੁਸੀਂ ਕੀ ਲਾਉਂਦੇ ਆ, ਹਾਏ ਏਦਾਂ। ਸੋ ਬਾਲ ਤਾਂ ਆਪਾਂ ਨਹੀਂ ਕਟਾ ਸਕਦੇ, ਪਰ ਇਹ ਆ ਵੀ ਕੱਪੜੇ ਵੀ ਨਹੀਂ ਮਾੜੇ ਪਾ ਸਕਦੇ। ਸੋ ਵਾਹਿਗੁਰੂ ਨੇ ਆਪੇ ਹੀ ਹੱਥ ਰੱਖਣਾ ਸੀ। ਚਲੋ ਬੱਚਾ ਖੇਡਦਾ ਕਰਦਾ ਬਿਮਾਰ ਵੀ ਹੁੰਦਾ, ਵੈਸੇ ਤਾਂ ਕੋਈ ਐਡੀ ਗੱਲ ਨਹੀਂ, ਉਹ ਜਸਟ ਕਰਦੇ ਵੀ ਕਈ ਲੋਕ ਐਂ ਕਹਿ ਚਲੋ ਵੀ ਡਾਕਟਰ ਨੇ ਦਿੱਤੀ ਸੀਗੀ ਜੰਡੂ ਬਾਮ, ਥੋੜਾ ਜਿਆਦਾ ਤੇਜ਼ ਹੁੰਦਾ ਤੇ ਆ ਬੱਚਿਆਂ ਲਈ ਹੁੰਦੀ ਹੈ ਟੋਡਰਬ। ਇਹ ਵੀ ਜੰਡੂ ਬਾਮ ਟਾਈਪ ਹੁੰਦੀ ਹੈ, ਪਰ ਇਹ ਥੋੜਾ ਜਿਹਾ ਮੰਨ ਕੇ ਚੱਲ ਵੀ ਘੱਟ ਹੁੰਦਾ।